सारयां नूं प्यार भरी सति श्री अकाल। मैं बलविंदर कौर तुहाडा सब दा स्वागत करनी है अपने यूट्यूब चैनल बलविंदर की रसोई विच। अज असीं बनावांगे पंजाबी स्टाइल साग, जो कि असीं चुल्हे ते बनावांगे। उस साग नूं बनाउण वास्ते असीं चुल्हे 'च अग्ग बाल रही है, पतीला असीं चुल्हे दे उपर रख दिता है। इहदे विच असीं दो कौले पानी दे पाते ने गर्म हो जाए। साग बनाउण वास्ते असीं लई है सरों, पालक लई है, बाथू लिया है ते मेथरे लए ने। साग कट्टण वास्ते असीं मशीन लई है, असीं हुण साग कट के ते पतीले दे विच पावांगे। साग कट्टना असीं स्टार्ट करने आ। थोड़ा साग कट के तो असीं पतीले विच पाई जावांगे। पानी साडा गर्म हो गया, साग असीं कट्टिया ते इहनूं विच पा दिंदे आ। बाकी सारा साग इसे तरह असीं कट के पतीले विच पाई जावांगे। साग सारा साग असीं कट लिया है तो असीं इहनूं पतीले च पावांगे। साग में पाने वास्ते असीं दो प्याज लिया जिन्हें बरीक टुकड़िया कट लिया है। एक गंढा असीं लिया लसन का जिन्हें छिल लिया, दो चम्मच ले ने असीं नमक के असीं विच पा देंगे। हरिया मिर्चा ते अदरक असीं घोटन लग्या पावांगे। जो असीं साग नूं घोटांगे फिर पावांगे ते असीं इहनूं हिला दिंदे आ। साग नूं असीं हुण चैक कर लैंदे आ, विच विच असीं इहनूं हिलांदे रहांगे। जे सानूं इक टाइम लगे कि विच पानी थोड़ा है तो फिर पानी असीं गर्म करके होर पा लवांगे। साग नूं पक्कण लग्या दो घंटे का टाइम लग जांदा है, असीं इहनूं विच विच चैक करदे रहांगे। जे ते आपां बाजार तो साग लिया के बनाने फिर तो आपां नूं पता हुंदा कि आपां सरों किन्नी लई है, पालक किन्ने लए ने, मेथरे किन्ने लए ने। असीं तो अपने घर दे खेतां विच तोड़ के लिआए आ तो असीं बिना नाप तोल ते बनाया है। तो तुसीं अपने अंदाजे दे नाल जो बनाना है घर दे मैंबरां दे हिसाब दे नाल तुसीं बना सकदे हो। साग दा तो कुछ ओह नहीं हुंदा, जे थोड़ा फालतू भी बन जाए तां भी कोई नहीं हुंदा। जिउं जिउं तड़का लाओ फिर ज़्यादा स्वाद लगता है। तो इस तरह असी इन विच विच चैक करते रहेंगे। साग में असी चैक करने हैं,
जे तुहानू साग विच पानी पाउण दी जरूरत पवे तो तुसी पानी गर्म करके विच पा सकदे हो। अजे ते पानी ठीक है साग विच, जे जरूरत पएगी फिर असी गर्म करके पानी पावांगे। और ठंड बहुत ज़्यादा है, अज 2:30 बज गए ने, बिल्कुल भी धुप नहीं निकली। असी साग नू चैक करने आ, साग में थोड़ा पानी गर्म करके पाना पैना, मतलब जैसे ये पानी गर्म करके पाने हैं। पानी असी ऊपर रख देंगे, ऊपर पानी गर्म हो जाएगा, जब पानी गर्म हो जाएगा फिर असी वेदे विच पा देंगे। ਸਾਡਾ ਗਰਮ ਹੋ ਗਿਆ ਤਾਂ ਅਸੀਂ ਸਾਗ ਵਿੱਚ ਪਾ ਦਿੰਦੇ ਹਾਂ। ਅਸੀਂ ਹੁਣ ਸਾਗ ਨੂੰ ਚੈੱਕ ਕਰਨੇ ਆ। ਸਾਗ ਪੱਕਦੇ ਨੂੰ 3-4 ਘੰਟੇ ਹੋ ਗਏ ਨੇ ਤੇ ਅਸੀਂ ਇਹਨੂੰ ਹੁਣ ਘੋਟ ਲਾਂਗੇ। ਇਹਨਾਂ 'ਤੇ ਸਾਗ ਲਾ ਕੇ ਥੱਲੇ ਅਸੀਂ ਥੋੜ੍ਹਾ ਬਹੁਤਾ ਐਕਸਟਰਾ ਪਾਣੀ ਹੋਏਗਾ ਉਹ ਕੱਢ ਲਾਂਗੇ। ਜੇ ਸਾਨੂੰ ਫਿਰ ਜ਼ਰੂਰਤ ਪਏਗੀ ਤਾਂ ਅਸੀਂ ਅੱਟ ਕੇ ਪਾ ਲਾਂਗੇ, ਪਹਿਲਾਂ ਥੋੜ੍ਹਾ ਜਿਹਾ ਅਸੀਂ ਜਿਹੜਾ ਐਕਸਟਰਾ ਪਾਣੀ ਉਹ ਕੱਢ ਲਾਂਗੇ। ਇੱਕ ਦੇ ਨਾਲ ਸਾਗ ਦੀ ਕਿਲਤਣ ਹੁੰਦੀ ਉਹ ਨਿਕਲ ਜਾਂਦੀ ਹੈ। ਜੇ ਸਾਨੂੰ ਘੋਟਣ ਲੱਗਿਆ ਦੁਬਾਰਾ ਪਾਣੀ ਦੀ ਜ਼ਰੂਰਤ ਪਏਗੀ ਤਾਂ ਇਹ ਹੀ ਪਾਣੀ ਥੋੜ੍ਹਾ ਜਿਹਾ ਅਸੀਂ ਹੱਟ ਕੇ ਪਾ ਲਾਂਗੇ। ਅਸੀਂ ਪੁਰਾਣਾ ਇੱਕ ਕੱਪੜਾ ਲਿਆ ਹੈ, ਇਸ ਤਰ੍ਹਾਂ ਅਸੀਂ ਪਤੀਲੇ ਦੇ ਨਾਲ ਲਾ ਕੇ ਅਤੇ ਐਵੇਂ ਪੈਰ ਲਾ ਕੇ ਨਾਲ ਅਤੇ ਫਿਰ ਅਸੀਂ ਇਹਨੂੰ ਘੋਟਾਂਗੇ। ਆ ਸੀ ਹਰੀਆਂ ਮਿਰਚਾਂ ਅਤੇ ਅਦਰਕ ਲਿਆ ਸੀ, ਇਹਨੂੰ ਅਸੀਂ ਗ੍ਰੈਂਡ ਕਰ ਲਿਆ ਹੈ ਅਤੇ ਅਸੀਂ ਉਹ ਵਿੱਚ ਪਾ ਦਿਆਂਗੇ। ਜੇ ਇਸ ਟਾਈਮ 'ਤੇ ਹਰੀਆਂ ਮਿਰਚਾਂ ਪਾਈਏ ਅਤੇ ਉਹਦੀ ਬਹੁਤ ਵਧੀਆ ਸਮੈਲ ਸਾਗ ਵਿੱਚ ਆਉਂਦੀ ਹੈ। ਆ ਅਸੀਂ ਮੱਕੀ ਦਾ ਆਟਾ ਲਿਆ ਹੈ ਆਲਣ ਪਾਉਣ ਵਾਸਤੇ, ਥੋੜ੍ਹਾ ਥੋੜ੍ਹਾ ਕਰਕੇ ਅਸੀਂ ਇਹ 'ਚ ਪਾਵਾਂਗੇ। ਜਿੰਨਾ ਜ਼ਿਆਦਾ ਸਾਗ ਪੱਕੇਗਾ ਓਨਾ ਹੀ ਸਾਗ ਵਧੀਆ ਬਣਦਾ, ਬਹੁਤ ਵਧੀਆ ਘੁਲ ਜਾਂਦਾ ਮਲਾਈ ਵਾਂਗੂ। ਜੇ ਤੁਹਾਡੇ ਕੋਲ ਮੱਕੀ ਦਾ ਆਟਾ ਨਾ ਹੋਏ ਤੁਸੀਂ ਕਣਕ ਦਾ ਆਟਾ ਵੀ ਪਾ ਸਕਦੇ ਹੋ। ਸਰ੍ਹੋਂ ਦਾ ਸਾਗ ਅਤੇ ਮੱਕੀ ਦੀ ਰੋਟੀ ਪੰਜਾਬੀਆਂ ਦੀ ਸ਼ਾਨ ਹੈ, ਸਰਦੀਆਂ ਦੇ ਮੌਸਮ ਵਿੱਚ ਹਰ ਘਰ ਵਿੱਚ ਬਣਦਾ ਅਤੇ ਸਾਰਿਆਂ ਨੂੰ ਬੜੇ ਸ਼ੌਂਕ ਨਾਲ ਖਾਂਦੇ ਨੇ।
ਸਾਲ ਸਾਡਾ ਬਹੁਤ ਵਧੀਆ ਘੁੱਟ ਗਿਆ। ਵੇਖੋ ਕਿੰਨਾ ਸੋਹਣਾ ਬਣਿਆ। ਅਸੀਂ ਇਹਨੂੰ ਚੁੱਲ੍ਹੇ ਉੱਪਰ ਰੱਖ ਕੇ ਪਕਾਵਾਂਗੇ ਤਾਂ ਜੋ ਵਿੱਚ ਆਲਣ ਪਾਇਆ ਚੰਗੀ ਤਰ੍ਹਾਂ ਪੱਕ ਜੇ। ਛੇ ਸੱਤ ਮਿੰਟ ਹੋ ਗਏ ਨੇ, ਸਾਗ ਸਾਡਾ ਚੰਗੀ ਤਰ੍ਹਾਂ ਪੱਕ ਗਿਆ ਹੈ। ਜਿਹੜਾ ਅਸੀਂ ਆਲਣ ਪਾਇਆ ਸੀ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਗਿਆ ਅਤੇ ਪੱਕ ਗਿਆ ਹੈ। ਅਤੇ ਸਾਗ ਨੂੰ ਅਸੀਂ ਹੱਥ ਮਿਲਾ ਦਿੰਦੇ ਹਾਂ। ਅਤੇ ਤੜਕਾ ਲਾਉਣ ਵਾਸਤੇ ਕੜਾਹੀ ਚੁੱਲ੍ਹੇ ਉੱਪਰ ਰੱਖਣੇ ਹੈ। ਸਾਗ ਨੂੰ ਅਸੀਂ ਤੜਕਾ ਲਾਵਾਂਗੇ। ਤੜਕਾ ਲਾਉਣ ਵਾਸਤੇ ਕੜਾਹੀ ਅਸੀਂ ਚੁੱਲ੍ਹੇ ਉੱਪਰ ਰੱਖ ਦਿੱਤੀ ਹੈ। ਇਹਦੇ ਵਿੱਚ ਪਾਵਾਂਗੇ ਅਸੀਂ ਹੁਣ ਦੇਸੀ ਘਿਓ ਅਤੇ ਸਾਗ ਨੂੰ ਤੜਕਾ ਲਾਵਾਂਗੇ। ਤੜਕੇ ਦੇ ਵਿੱਚ ਅਸੀਂ ਹੁਣ ਲਸਣ ਨਹੀਂ ਪਾਵਾਂਗੇ ਕਿਉਂਕਿ ਲਸਣ ਅਸੀਂ ਸਾਗ ਨੂੰ ਪਕਾਉਣ ਲੱਗਿਆਂ ਵਿੱਚ ਪਾ ਲਿਆ ਸੀ। ਅਸੀਂ ਹੁਣ ਪਿਆਜ਼, ਅਦਰਕ ਅਤੇ ਟਮਾਟਰ ਦਾ ਤੜਕਾ ਲਾਵਾਂਗੇ। ਤਿਲ ਘਿਓ ਸਾਡਾ ਗਰਮ ਹੋ ਗਿਆ, ਹੁਣ ਇਹਦੇ ਵਿੱਚ ਪਾ ਦਿੰਦੇ ਹਾਂ ਅਸੀਂ ਪਿਆਜ਼। ਪਿਆਜ਼ ਸਾਡਾ ਭੁੱਜ ਗਿਆ, ਅਸੀਂ ਇਹਦੇ 'ਚ ਪਾ ਦਾਂਗੇ ਹੁਣ ਅਦਰਕ। ਪਿਆਜ਼ ਅਤੇ ਅਦਰਕ ਸਾਡਾ ਭੁੱਜ ਗਿਆ, ਹੁਣ ਅਸੀਂ ਪਾ ਦਿੰਦੇ ਹਾਂ ਟਮਾਟਰ। ਜੇ ਤੁਸੀਂ ਸਾਗ ਵਿੱਚ ਟਮਾਟਰ ਖਾਣਾ ਪਸੰਦ ਕਰਦੇ ਹੋ ਤਾਂ ਤੜਕੇ ਟਮਾਟਰ ਤੁਸੀਂ ਪਾ ਲਿਓ ਜੀ। ਜੇ ਤੁਸੀਂ ਨਹੀਂ ਖਾਣਾ ਪਸੰਦ ਕਰਦੇ ਤੁਸੀਂ ਸਕਿੱਪ ਵੀ ਕਰ ਸਕਦੇ ਹੋ। ਤੜਕਾ ਸਾਡਾ ਭੁੱਜ ਗਿਆ ਹੈ, ਅਸੀਂ ਇਹਦੇ 'ਚ ਸਾਗ ਪਾ ਦਿੰਦੇ ਹਾਂ। ਸਾਗ ਅਸੀਂ ਓਨਾ ਹੀ ਪਾਵਾਂਗੇ ਜਿੰਨਾ ਅਸੀਂ ਹੁਣ ਖਾਣਾ ਹੈ। ਸਾਰੇ ਸਾਗ ਨੂੰ ਤੜਕਾ ਨਹੀਂ ਲਗਾਵਾਂਗੇ, ਜਦੋਂ ਜਦੋਂ ਅਸੀਂ ਸਾਗ ਖਾਣਾ ਹੋਏਗਾ ਅਸੀਂ ਉਦੋਂ ਤੜਕਾ ਲਗਾਵਾਂਗੇ। ਇਹਦੇ 'ਚ ਅਸੀਂ ਹੁਣ ਸਾਗ ਪਾ ਦਿੰਦੇ ਹਾਂ। ਬਿਲਕੁਲ ਤੜਕਾ ਬਹੁਤ ਵਧੀਆ ਭੁੱਜ ਗਿਆ, ਇਹਨੇ ਆਪਣਾ ਘਿਓ ਛੱਡ ਦਿੱਤਾ। ਤੁਸੀਂ ਵੀ ਇਸੇ ਤਰ੍ਹਾਂ ਆਪਣੇ ਘਰ ਬਣਾਇਓ ਅਤੇ ਖਾਇਓ। ਹਰੀਆਂ ਮਿਰਚਾਂ ਆਪਾਂ ਸਾਗ ਘੋਟਣ ਦੇ ਟਾਈਮ ਪਾਉਂਦੇ ਹਾਂ ਨਾ, ਉਹਨਾਂ ਦਾ ਟੇਸਟ ਬਹੁਤ ਵਧੀਆ ਲੱਗਦਾ ਵਿੱਚ। ਜਿਹਦੇ ਆਪਾਂ ਪਹਿਲਾਂ ਜੋ ਸਾਗ ਆਪਾਂ ਰੱਖਣੇ ਆ ਪੱਕਣ ਵਾਸਤੇ ਉਦੋਂ ਪਾ ਦਿੰਦੇ ਹਾਂ, ਮਿਰਚਾਂ ਵਿੱਚ ਹੀ ਪੱਕ ਜਾਂਦੀਆਂ, ਫਿਰ ਉਹਨਾਂ ਦਾ ਉਨਾ ਟੇਸਟ ਨਹੀਂ ਰਹਿੰਦਾ। ਜਦੋਂ ਆਪਾਂ ਬਾਅਦ 'ਚ ਪਾਉਂਦੇ ਹਾਂ ਘੋਟਣ ਦੇ ਟਾਈਮ, ਉਦੋਂ ਉਹਨਾਂ ਦੀ ਬੜੀ ਵਧੀਆ ਸਮੈਲ ਵੀ ਆਉਂਦੀ ਮਿਰਚਾਂ ਦੀ, ਟੇਸਟ ਵੀ ਬਹੁਤ ਵਧੀਆ ਲੱਗਦਾ। ਸਾਗ ਸਾਡਾ ਬਣ ਕੇ ਤਿਆਰ ਹੋ ਗਿਆ ਤਾਂ ਅਸੀਂ ਮੱਕੀ ਦੀਆਂ ਰੋਟੀਆਂ ਬਣਾ ਕੇ ਫਿਰ ਸਰਵ ਕਰਾਂਗੇ। ਤੁਸੀਂ ਵੀ ਆਪਣੇ ਘਰ ਇਸੇ ਤਰ੍ਹਾਂ ਬਣਾਇਓ ਖਾਇਓ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਿਓ। ਜੇ ਤੁਸੀਂ ਸਾਡੇ ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਘੰਟੀ ਦਾ ਬਟਨ ਤੁਸੀਂ ਜ਼ਰੂਰ ਦਬਾਇਓ ਤਾਂ ਜੋ ਨਵੀਂ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਵੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਅਤੇ ਕਮੈਂਟ ਕਰਕੇ ਦੱਸਿਓ ਕਿ ਅੱਜ ਤੁਹਾਨੂੰ ਸਾਗ ਅਤੇ ਮੱਕੀ ਦੀ ਰੋਟੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ। ਸਾਨੂੰ ਬਹੁਤ ਚੰਗਾ ਲੱਗੇਗਾ। ਥੈਂਕ ਯੂ।